सत श्रीकाल दोस्तों, स्वागत है तुहाडा नवें ब्लॉग दे विच जी। अब बच्च ट्रेन दे हॉर्न भी वज्जी जांदे आ, हुण पता ही लग गया होणा असीं रेलवे स्टेशन ते आ। अज्ज असीं सुबह उठे सीगे जल्दी, मन्नो 2:30-3 बजे उठे सीगे, ते हुण असीं पहुंचे आ जी अपने हज़रत निज़ामुद्दीन। ओह बाई लवे आपां आपदे मित्र लवे रात कट्टी सीगी उहदे फ्लैट च, ते उत्थों ओला कैब करदी सीगी आपां। ओला कैब वाला वीर आपां नूं छड्ड गया सीगा इत्थे, ते हुण जिहड़ी आपणी ट्रेन आ वो इतों प्लेटफॉर्म नंबर 4 तो हज़रत निज़ामुद्दीन तो बहुत वधिया बनया स्टेशन है, तुसीं देख सकते हो पिछे, तुहानूं दिख रहा होना मेरे पिछे सारा बहुत वधिया बनया होया। बाकी हुण आपां मिलदे हां ट्रेन दे विच, तुहानूं दिखाउणा सारा सफ़र मैं दिल्ली तो लैके गोवा तक दा। एक्चुअली गोवा जाना सी, तुहानूं मैं कहा सी ना भी तुहानूं एन मौके 'ते दस्सांगे, उह तां करके कहिंदा सी मैं कई बार कोई ट्रेन कैंसल हो जांदी जां कुछ होर, है ना, इसलिए सीगा। सो हुण मिलदे आ ट्रेन दे विच, आ जाओ। दोस्तों अपना रेलवे स्टेशन आ जी हज़रत निज़ामुद्दीन, काफ़ी वड्डा रेलवे स्टेशन है, काफ़ी वड्डा रेलवे स्टेशन आ। प्लेटफॉर्म ये मैं लगता होणगे भी 8 to 10 प्लेटफॉर्म होणगे ये। आ साडे अपने ट्रेन का दिख रहा 2654 प्लेटफॉर्म नंबर 4 निज़ामुद्दीन त्रिवेंद्रम एक्सप्रैस। ये अपनी ट्रेन का शो हो रहा है और एक भी किन्ने बजे आनी है, कि प्लेटफॉर्म पर आनी है। बाकी चलो हूँ ट्रेन आ रही है, तुम्हें दिखा फिर मैं ट्रेन। आ मित्रों अपनी ट्रेन है त्रिवेंद्रमपुरम तो हज़रत निज़ामुद्दीन, ये पहले लगी खड़ी है, यदा मेन स्टेशन आही है ना निज़ामुद्दीन, इतों चलूगी है। इतों चल के इन्हें सीधा त्रिवेंद्र यानी कन्याकुमारी तक जाना एन पूरे एंड तक अपने। हूँ आप B3 लभ रहे हैं, B3 जा अपनी सीट, मन बस अड्डे तो बस लगी खड़ी होंगी है भी मेन स्टॉप हों चीज़ आ, ये ट्रेन उरे लगी खड़ी है और आप चढ़ना हूँ ये बच्चे। आज सुनो अंदर सीटा दिखा भी अंदर कहो जी रही भी की फैसिलिटी है की नहीं एसी वाले ये अपनी सीटा मित्रों 31 नंबर तो 32 नंबर एसी लग्या होया। आ रेलवे वालों आ चादर है तो कंबला वधिया सहूलत पूरी और चार्जिंग पॉइंट ने। यह थर्ड एसी अपना है और देखो LED लगे हुए हैं, जो बंद ने LED लानी है स्पेशल आपकी। इधर नीचे चार्जर अड उपर उपर अड लगी हुई LED। आ इधर सीटिंग लिए आ गई जरा 3 बंदे अपने सीटिंग वास्ते होंगे ने। आ जी सीट है खोली होंगे मैं उपर इदा खोली जाने जो बैठना होने जो उपरला बंद जो उपर समान पे उन्होंने नीचे बैठना ये भी खुल जाओ इधर तो खुल जाऊगी जो हम नीचे सीटा गया आप बस मनो जिम्मे हमने भी सौन वास्ते बन गए। बहुत सोहनी बनी हुई ट्रेन यार। एक्चुअली असी ना जाना तो बाय प्लेन सीगा, तुहानू सही गल दसीए, तो फिर मैं भी चलो आप ट्रेन चलते हैं ना, तो रास्ते च ब्लॉग बनाते जावे हले जी लग्या रहो, क्योंकि प्लेन के टाइम तो 2-3 घंटे पहुँच जाता टिकट, वह भी कोई बड़ा फर्क नहीं। यदि मनो 2000 आ एक साइड की प्लेन की 6000 आ, कोई ज्यादा फर्क नहीं है, पर इदा भी ये ट्रेन च बंदा नज़ारे ना जाता आराम ना इंजॉय करता अपनी जर्नी। फिर बाकी मिलते हैं हम रास्ते दे दोस्तों। दोस्तों आप पहुंचे हैं हम मथुरा जंक्शन दे जी, ये मथुरा वो जिते कृष्ण जी का मतलब शायद जन्म हुआ सी, पेड़े बड़े मशहूर हैं इतों के अले पेठा भाई बेचता फिरता सी ट्रेन के, मैं भी लिया पेड़ा एक डब्बा ले लिया आप छोटा जहा। मथुरा जंक्शन हम इस बाद देखते भी कि जंक्शन से खड़ती है जाके, मिलते हम अगले जंक्शन से। हाँ जी आप हम मथुरा तो अगे आ गए थे भरतपुर जंक्शन टप्पे आए, आप भरतपुर जंक्शन तो बाद जगह आँदी है इतने पहाड़ जो भी बने हुए हैं, पहाड़ नहीं कह सकते इन्हों जिदा अपने टिब्बे होंगे थे पहला पंजाब के वो टिब्बे वाले कम आ मनो भी टिब्बे ने एक तरह के, जो कोई इधर देखो पा खेती योग भी जमीन आ वधिया वाही वाली, इधर लोगों का डिवेलपमेंट है नहीं, इन्होंने हाले पद्धर किए नहीं है, मोटर भी नहीं है देखो वो रब दे आसरी चलता सारा कम, वो किसी लगी हुई है एक मोटर ट्रांसफार्मर किसी किसी की आ मनो मोटर हरेक नहीं है मोटर लगी हुई उरे, कणक भी देखो बिरलिया बिरलिया ही ने किसी ने बीजती किसी ने नहीं बीजती, वो कम उ
ਬਾਕੀ ਅੱਗੇ ਜਿਵੇਂ ਸਫ਼ਰ ਦੇ ਵਿੱਚ ਜਾਂਦੇ ਹਾਂ ਤੁਹਾਨੂੰ ਨਾਲ ਦੀ ਨਾਲ ਅਪਡੇਟ ਦੇਈ ਜਾਵਾਂਗੇ ਜੀ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਇਹ ਪਹਾੜ ਨੇ, ਇਹ ਆਪਾਂ ਨਾ ਰਾਜਸਥਾਨ 'ਚ ਐਂਟਰ ਹੋਏ ਹਾਂ। ਇਹ ਰਾਜਸਥਾਨ ਦੇ ਵਿੱਚ ਜਿਹੜੇ ਲਾਲ ਪੱਥਰ ਵਾਲੇ ਹੁੰਦੇ ਨੇ ਆਪਣੇ ਪਹਾੜ ਜੇ, ਉਹ ਨੇ। ਆਪਾਂ ਜਿਵੇਂ ਕਈ ਕਾਲਜਾਂ ਦੇ ਵਿੱਚ ਜਾਂ ਆਪਣੇ ਘਰਾਂ ਦੇ ਵਿੱਚ ਆਪਾਂ ਲਾਲ ਪੱਥਰ ਜਿਹਾ ਲਾ ਦਿੰਦੇ ਹਾਂ ਆਪਣੇ, ਇਹ ਉਹਨਾਂ ਦੇ ਪਹਾੜ ਨੇ। ਇਹਨਾਂ ਨੇ ਕਟਿੰਗ ਕਰਕੇ ਇਹਨਾਂ ਦਾ ਪੱਥਰ ਬਣਦਾ, ਵਿੱਚ ਮਿੱਟੀ ਵਾਲੇ ਪਹਾੜ ਵੀ ਨੇ ਕਾਫੀ। ਦੇਖੋ ਜਿਵੇਂ ਖੇਤਾਂ ਨਾਲ ਵਾੜ ਕੀਤੀ ਹੋਈ ਲਾਲ ਪੱਥਰ ਦੀ, ਇਹ ਪੱਥਰ ਆਮ ਆ ਉਰੇ, ਇਹ ਪਹਾੜਾਂ 'ਚੋਂ ਨਿਕਲਦਾ। ਫੈਕਟਰੀਆਂ ਲੱਗੀਆਂ ਨੇ ਕਾਫੀ, ਕਟਿੰਗ ਹੁੰਦੀ ਇਹਨਾਂ ਦੀ ਪੱਥਰਾਂ ਦੀ। ਉਹ ਲਾਲ ਪੱਥਰ ਆਮ ਆ, ਦੇਖੋ ਹਰੇਕ ਨੇ ਘਰਾਂ 'ਚ ਲਾ ਰੱਖਿਆ। ਦੇਖ ਇਹ ਪਹਾੜ ਨੇ ਜੀ ਪੱਥਰ ਵਾਲੇ, ਉਹ ਦੇਖੋ ਸਾਰਾ ਪੱਥਰ ਏ ਪੱਥਰ ਇਹਨਾਂ ਪਹਾੜਾਂ 'ਚ। ਟੋਟਲੀ ਪੱਥਰ ਦੇ ਪਹਾੜ ਨੇ, ਸਾਰਾ ਪੱਥਰ। ਹਾਂਜੀ, ਹੁਣ ਆਹ ਟ੍ਰੇਨ ਖੜ੍ਹੀ ਆ ਕੇ ਉਰੇ ਰੇਲਵੇ ਸਟੇਸ਼ਨ 'ਤੇ, ਆਪਾਂ ਵੀ ਨੀਚੇ ਉਤਰ ਗਏ। ਅਤੇ ਉਹ ਪਿੱਛੇ ਮੇਰੇ ਤੁਸੀਂ ਦੇਖ ਸਕਦੇ ਹੋ ਰੇਲ ਗੱਡੀ, ਉਹ 'ਚ ਕੋਲਾ ਮਿਲ ਲੱਗਦਾ, ਕੋਲਾ ਭਰਿਆ ਹੋਇਆ ਉਹਦੇ ਵਿੱਚ। ਹਵਾ ਚੱਲ ਰਹੀ ਆ, ਬਹੁਤ ਸੋਹਣੀ ਮੌਸਮ, ਬਹੁਤ ਵਧੀਆ ਮੀਂਹ ਪੈ ਰਿਹਾ ਸੀਗਾ ਪਿੱਛੇ, ਬਹੁਤ ਜ਼ਿਆਦਾ ਮੀਂਹ, ਐਂ ਹਨੇਰੀਆਂ ਲੈਂਦੀਆਂ ਮੇਰੇ ਸਿਗਲੇ ਮੀਂਹ ਨੇ। ਸ਼ਾਇਦ ਤੁਹਾਨੂੰ ਮੇਰੀ ਆਵਾਜ਼ ਵੀ ਨਾ ਕਲੀਅਰ ਆਉਂਦੀ ਹੋਵੇ ਕਿਉਂਕਿ ਹਵਾ ਬਹੁਤ ਚੱਲ ਰਹੀ ਆ। ਬਾਕੀ ਹੁਣ 11 ਕੁ ਵੱਜਣ ਵਾਲੇ ਨੇ। ਹਾਂਜੀ ਮਿੱਤਰੋ, ਆਹ ਮੋਟਰਾਂ ਚੱਲਦੀਆਂ ਨੇ ਜਿਹਦੇ ਨਾਲ ਪਾਣੀ ਆਉਂਦਾ ਨਾ ਆਪਣੀ ਟ੍ਰੇਨ ਦੇ ਵਿੱਚ, ਉਹ ਆ। ਆਹ ਟੈਂਕ ਲੱਗੇ ਹੋਏ ਨੇ ਇੱਧਰ, ਇਹ ਪਾਣੀ ਵਾਲੇ ਟੈਂਕ ਨੇ, ਇਹਦੇ ਉੱਪਰ ਲਿਖਿਆ ਵੀ ਹੋਇਆ ਸਾਈਡ ਫਿਲਿੰਗ। ਇਹ ਜਦੋਂ ਮੋਟਰ ਚੱਲਦੀ ਹੈ ਫਿਰ ਨੀਚੋਂ ਪ੍ਰੈਸ਼ਰ ਬਣਾ ਕੇ, ਜਿਵੇਂ ਟੂਲੂ ਪੰਪ ਆਉਂਦਾ ਆਪਣਾ, ਇਹ ਉੱਪਰ ਪਾਣੀ ਨੂੰ ਸੁੱਟਦਾ ਇਹ, ਉਹ ਫਿਰ ਪ੍ਰੈਸ਼ਰ ਨਾਲ ਪਾਣੀ ਆਉਂਦਾ ਵਧੀਆ। ਉਹ ਉੱਧਰ ਲੱਗਿਆ ਹੋਇਆ ਸਾਰਾ ਏ ਸੀ ਵਾਲਾ ਜਗਾੜ ਆਪਣਾ। ਮੌਸਮ ਬਹੁਤ ਸੋਹਣਾ ਹੋਇਆ ਪਿਆ, ਦੇਖੋ ਕਿਵੇਂ ਕਾਲੀ ਘਟਾ ਛਾਈ ਪਈ ਆ ਉਰੇ। ਆਪਾਂ ਹੁਣ ਟ੍ਰੇਨ 'ਚੋਂ ਬਣਾ ਰਹੇ ਹਾਂ, ਉਹ ਪਿੱਛੇ ਪਹਾੜ ਨੇ, ਉਹ ਜਿਵੇਂ ਤੁਹਾਨੂੰ ਪਹਿਲਾਂ ਵੀਡੀਓ 'ਚ ਕਿਤੇ ਦੱਸਿਆ ਸੀਗਾ, ਇਹ ਪੱਥਰ ਵਾਲੇ ਪਹਾੜ ਨੇ ਸਾਰੇ। ਟ੍ਰੇਨ ਝਟਕੇ ਜੇ ਬਹੁਤ ਮਾਰਦੀ ਆ, ਕਿਤੇ ਇਹਨਾਂ ਨਾਲ ਫੋਨ ਗਿਰ ਜਾ ਆਪਣਾ। ਜਿਹੜੇ ਐਵੇਂ ਰਸਤੇ 'ਚ ਵਿਊ ਨੇ ਵਧੀਆ ਵਧੀਆ, ਮੈਨੂੰ ਲੱਗਦਾ ਵੀ ਵਧੀਆ ਵਿਊ ਨੇ, ਜਿਵੇਂ ਮੈਨੂੰ ਬਹੁਤ ਸੋਹਣਾ ਵਿਊ ਲੱਗ ਰਿਹਾ ਵੀਡੀਓ 'ਚ, ਵੀਡੀਓ ਦੇ ਵਿੱਚ ਜਾਂ ਤੁਹਾਨੂੰ ਲੱਗਦਾ ਹੋਵੇ ਉਹ ਤੁਹਾਨੂੰ ਮੈਂ ਦਿਖਾਉਂਦਾ ਰਹੂੰਗਾ ਵਿਊ ਸਾਰੇ। ਇਹ ਪੱਠੇ ਨੇ ਇੱਧਰ, ਇਹਦੇ ਇਸ ਤਰ੍ਹਾਂ ਇੱਟਾਂ ਪਕਾਉਂਦੇ ਨੇ, ਜਿਵੇਂ ਆਪਣੇ ਜਿਉਣੀ ਵਾਲੇ ਪੱਠੇ ਹੁੰਦੇ ਨੇ, ਉਹ ਚੀਜ਼ ਨਹੀਂ ਹੈਗੀ ਇੱਧਰ। ਇਹ ਐਵੇਂ ਇੱਟਾਂ ਦੀ ਬਸ ਬਥੇਰ ਜੀ ਲਾ ਕੇ ਚਿਣਕੇ ਇਹ ਦੇਖ ਦੂ ਵੀ ਤਾਂ ਲਾ ਦਿੰਦੇ ਨੇ। ਮਿੱਤਰੋ ਤੁਸੀਂ ਜਿਵੇਂ ਦੇਖ ਸਕਦੇ ਹੋ ਮੀਂਹ ਐਨ ਪੂਰਾ ਜ਼ੋਰਾਂ ਸ਼ੋਰਾਂ ਦਿਆ, ਇਹ ਮੀਂਹ ਪਹਿਲਾਂ ਵੀ ਪੈ ਰਿਹਾ ਸੀ ਉਰੇ। ਆਹ ਬਾਂਹ ਦੇ ਵਿੱਚ ਪਾਣੀ ਇੰਨਾ ਕੁ ਜ਼ਿਆਦਾ ਖੜਾ, ਵੀਡੀਓ ਦੇ ਵਿੱਚ ਤੁਹਾਨੂੰ ਦੇਖ ਨਹੀਂ ਰਿਹਾ, ਐਨ ਡੱਡੂ ਬੁਲਾਏ ਪਏ ਨੇ ਉਰੇ, ਬਹੁਤ ਜ਼ਿਆਦਾ ਮੀਂਹ ਪਿਆ ਹੋਇਆ, ਬਹੁਤ ਜ਼ਿਆਦਾ। ਹਾਂਜੀ ਦੋਸਤੋ, ਹੁਣ ਆਪਾਂ ਟ੍ਰੇਨ ਦੇ ਵਿੱਚ ਹਾਂ ਜੀ, ਮੈਨੂੰ ਲੱਗੀ ਸੀਗੀ ਭੁੱਖ, ਅਤੇ ਮੈਂ ਜਿਹੜੀ ਇਹਨਾਂ ਦੀ ਰੇਲ ਵੇਲਿਆਂ ਦੀ ਆਪਦੀ ਐਪ ਇਹਨਾਂ ਦੀ ਰੇਲ ਰੈਸਟੋਰੈਂਟ, ਉਹ ਤੋਂ ਮੈਂ ਇੱਕ ਥਾਲੀ ਔਡਰ ਕੀਤੀ ਆ। ਅੱਗੇ ਹੁਣ ਆਪਣਾ ਰਤਲਾਮ ਜੰਕਸ਼ਨ ਆਊਗਾ ਰੇਲਵੇ ਸਟੇਸ਼ਨ, ਜਿਹੜਾ ਕਿ ਗੁਜਰਾਤ ਦੇ ਵਿੱਚ ਪੈਂਦਾ, ਅਤੇ ਉੱਥੇ ਬਾਈ ਨੇ ਆਪਾਂ ਨੂੰ ਖਾਣਾ ਦੇਣ ਆਉਣਾ। ਵੈਸੇ ਤਾਂ ਜਿਹੜਾ PNR ਨੰਬਰ ਹੁੰਦਾ ਆਪਣਾ ਟ੍ਰੇਨ ਦਾ, ਉਹਦੇ ਉੱਪਰ ਔਡਰ ਕੀਤਾ ਮੈਂ, ਜਿੱਦਾਂ ਆਪਾਂ ਨੂੰ ਟ੍ਰੇਨ ਦੇ ਡੱਬੇ ਦੇ ਵਿੱਚ ਫੜਾ ਜੂਗਾ ਉਹ। ਬਾਕੀ ਦੇਖਦੇ ਇਹਨਾਂ ਦੀ ਕਿਹੋ ਜਿਹੀ ਸਰਵਿਸ ਆ, ਕੀ ਨਹੀਂ, ਤੁਹਾਨੂੰ ਦਿਖਾਉਣਾ ਪਊਗਾ ਕੀ ਥਾਲੀ ਹੁੰਦੀ ਆ। ਆਹ ਦੋਸਤੋ, ਇੱਧਰ ਨਾ ਆਪਣੇ ਗੁਜਰਾਤ ਦੇ ਵਿੱਚ ਮਸੰਮੀਆਂ ਦੇ ਬਾਗ ਬਹੁਤ ਲੱਗੇ ਹੋਏ ਨੇ, ਬਹੁਤ ਜ਼ਿਆਦਾ ਨੇ, ਜ਼ਿਆਦਾਤਰ ਮੈਨੂੰ ਲੱਗਦਾ ਵੀ ਪਲਾਂਟ ਹੋਣਾ ਕੋਈ ਲਵੇ ਲਾਉਣੇ, ਜਿਵੇਂ ਵਿੱਚ ਜ਼ਮੀਨਾਂ ਵਿਹਲੀਆਂ ਹੋਈਆਂ ਨੇ। ਆਹ ਦੇਖੋ ਫਿਰ ਕਿਸੇ ਦੇ ਵਿੱਚ ਬਾਗ ਲੱਗਿਆ ਹੋਇਆ ਉਰੇ, ਜ਼ਿਆਦਾਤਰ ਇੱਧਰ ਮਸੰਮੀਆਂ ਦੇ ਬਾਗ ਨੇ ਬਹੁਤ ਸਾਰੇ। ਆਹ ਫਿਰ ਆ ਗਿਆ ਇੱਕ ਬਾਗ ਦੇਖੋ। ਆਹ ਬਾਈ ਹੁਣ ਆਪਣਾ ਖਾਣਾ ਲੈ ਕੇ ਆਇਆ, ਇਹ ਆਪਾਂ ਜਿਹੜਾ ਰੇਲ ਰੈਸਟੋਰੈਂਟ ਤੋਂ ਔਡਰ ਕੀਤਾ ਸੀਗਾ। ਥੈਂਕ ਯੂ ਬਾਈ। ਬਾਕੀ ਹੁਣ ਦੇਖਦੇ ਹਾਂ ਬਾਈ ਦਾ ਖਾਣਾ ਕਿਹੋ ਜਿਹਾ। ਇਹਨਾਂ ਨੇ ਆਹ ਭੇਜਿਆ ਸੀਗਾ ਜੀ, ਸ਼ਾਹੀ ਪਨੀਰ, ਚੌਲ, ਮਿਕਸ ਵੈੱਜ, ਦਹੀਂ, ਇੱਕ ਰਸਗੁੱਲਾ, ਬਹੁਤ ਟੇਸਟੀ ਆ, ਬਹੁਤ ਵਧੀਆ। ਹਾਂਜੀ ਦੋਸਤੋ,
ਇਹ ਹੁਣ ਪਹੁੰਚ ਗਏ ਆਪਾਂ ਵਡੋਦਰਾ ਜੀ। ਅੱਗੇ ਹੁਣ ਵਡੋਦਰਾ ਰੇਲਵੇ ਸਟੇਸ਼ਨ ਆਊਗਾ, ਉੱਥੇ ਉਤਰਾਂਗੇ ਆਪਾਂ। ਤੁਹਾਨੂੰ ਦਿਖਾਊਂਗਾ ਉੱਥੇ ਵੀ ਕਿਹੋ ਜਿਹਾ ਜੰਕਸ਼ਨ ਆ। ਵਡੋਦਰਾ ਦੇਖਣ ਦਾ ਸ਼ਹਿਰ ਕਾਫੀ ਵਧੀਆ ਲੱਗ ਰਿਹਾ, ਵੱਡਾ ਸ਼ਹਿਰ ਲੱਗ ਰਿਹਾ। ਫੈਕਟਰੀ ਏਰੀਆ ਵਗੈਰਾ, ਗੁਜਰਾਤ ਦਾ ਫੈਕਟਰੀਆਂ ਵਗੈਰਾ ਇੱਥੇ ਕਾਫੀ ਲੱਗੀਆਂ ਹੋਈਆਂ ਨੇ, ਰੁਜ਼ਗਾਰ ਬਹੁਤ ਲੋਕਾਂ ਨੂੰ ਮਿਲਿਆ ਹੋਇਆ। ਇਹ ਡਿਵੈਲਪਮੈਂਟ ਤਾਂ ਦੇਖੋ ਮੋਦੀ ਨੇ ਕਾਫੀ ਕੀਤੀ ਇਹ ਆਪਦੇ ਏਰੀਏ 'ਚ। ਜਿਵੇਂ ਆਪਣੀ ਪੰਜਾਬ ਬਾਰਡਰ ਸਟੇਟ, ਆਪਣੇ ਵਾਸਤੇ ਕੋਈ ਪੈਕੇਜ ਨਹੀਂ ਦਿੱਤਾ ਉਹਨੇ। ਇਹ ਆਪਾਂ ਖੜਾ ਜੀ ਵਡੋਦਰਾ ਰੇਲਵੇ ਸਟੇਸ਼ਨ 'ਤੇ। ਇਹ ਗੁਜਰਾਤ ਦਾ ਵਡੋਦਰਾ ਰੇਲਵੇ ਸਟੇਸ਼ਨ ਆ, ਕਾਫੀ ਅੱਛਾ ਬਣਿਆ ਹੋਇਆ ਹੈ, ਹਰੇਕ ਸਹੂਲਤ ਹੈ ਇੱਥੇ। ਦੋਸਤੋ ਇਹ ਤਾਂ ਪਤਾ ਨਹੀਂ ਕਿਹੜਾ ਏਰੀਆ ਫਿਲਹਾਲ, ਇਹ ਰਤਨਗਿਰੀ ਤੋਂ ਅੱਗੇ ਆ ਕੇ ਆ, ਇੱਥੇ ਆ ਪਹਾੜ ਬਣੇ ਹੋਏ ਨੇ, ਬਹੁਤ ਸੋਹਣਾ ਏਰੀਆ ਯਾਰ, ਸ਼ਾਂਤੀ ਮਿਲਦੀ ਹੈ ਮਨ ਨੂੰ ਦੇਖ ਕੇ। ਵੈਸੇ ਤੁਹਾਨੂੰ ਮੈਂ ਇੰਟਰੋ ਦੇਣੀ ਭੁੱਲ ਗਿਆ ਅੱਜ, ਥੋੜ੍ਹਾ ਜਿਹਾ ਹੁਣ ਆਇਆ ਸੀ, ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਸੀਗੇ, ਰਾਤ ਹੋ ਗਈ ਸੀਗੀ, ਸੌ ਗਏ ਸੀ ਉਦੋਂ, ਅਤੇ ਹੁਣ ਸੁਬਾਹ ਉੱਠਿਆ ਚਾਹ ਚੋ ਪੀ ਕੇ ਆਹ ਤੁਹਾਨੂੰ ਦਿਖਾ ਰਿਹਾ ਜਿਹੜਾ ਰਤਨਗਿਰੀ ਪਹੁੰਚਿਆ ਸੀ। ਆਹ ਦੇਖੋ ਨੀਚੇ ਇਹਨਾਂ ਨੇ ਖੇਤੀ ਕੀਤੀ ਹੋਈ ਆ, ਉਰੇ ਪਹਾੜ ਦੇ ਵਿੱਚ ਬਹੁਤ ਸੋਹਣਾ ਵਿਊ ਆ, ਸਕੂਨ ਮਿਲਦਾ ਦੇਖ ਕੇ ਅੱਖਾਂ ਨੂੰ। ਹੁਣ ਫੋਨ ਦੇ ਵਿੱਚ ਤਾਂ ਸ਼ਾਇਦ ਥੋੜ੍ਹਾ ਜਿਹਾ ਸ਼ੀਸ਼ੇ ਵਿੱਚ ਦੀ ਬਣਾ ਰਿਹਾ, ਸ਼ਾਇਦ ਤੁਹਾਨੂੰ ਨਾ ਵੀ ਕਲੀਅਰ ਆਉਂਦਾ ਹੋਵੇ। ਚਲੋ ਹੁਣ ਦਿਖਾਉਣਾ ਤੁਹਾਨੂੰ ਅੱਗੇ ਮੈਂ। ਜਿਵੇਂ ਕਿ ਤੁਸੀਂ ਦੋਸਤੋ ਹੁਣ ਦੇਖ ਸਕਦੇ ਹੋ, ਤੁਹਾਨੂੰ ਸ਼ਾਇਦ ਮੇਰੀ ਆਵਾਜ਼ ਥੋੜ੍ਹੀ ਜਿਹੀ ਘੱਟ ਆਉਂਦੀ ਹੋਵੇ, ਕਿਉਂਕਿ ਸ਼ੋਰ ਹੋ ਰਿਹਾ। ਇਹ ਟਨਲ ਦੇ ਵਿੱਚ ਦੀ ਜਾ ਰਹੇ ਹਾਂ ਅਸੀਂ ਇੱਧਰ, ਇੱਧਰ ਟਨਲ ਬਹੁਤ ਜ਼ਿਆਦਾ ਬਣੀ ਹੋਈ ਨੇ, ਬਹੁਤ ਹਰੇਕ ਮੰਨੋ ਵੀ 3-4 ਮਿੰਟ ਬਾਅਦ ਇੱਕ ਟਨਲ ਆਉਂਦੀ ਆ, ਅਤੇ ਕਾਫੀ ਲੰਬੀ ਲੰਬੀਆਂ ਨੇ ਇਹ ਟਨਲ ਦਾ। ਬਿਲਕੁਲ ਟ੍ਰੇਨ ਦੇ ਵਿੱਚ ਹਨੇਰਾ ਹੋ ਜਾਂਦਾ, ਕਿਹੜਾ ਤਾਂ ਐਂ ਲੱਗਦਾ ਵੀ ਟ੍ਰੇਨ ਦੀ ਲਾਈਟ ਆ, ਦੇਖ ਲਓ ਟ੍ਰੇਨ ਦੀ ਲਾਈਟ ਕਰਕੇ ਥੋੜ੍ਹੀ ਜਿਹੀ ਲਾਈਟ ਆ ਰਹੀ ਆ। ਬਾਕੀ ਤੁਹਾਨੂੰ ਦਿਖਾਉਣਾ ਅੱਗੇ ਮੈਂ ਟ੍ਰੇਨ ਟਨਲ 'ਚੋਂ ਨਿਕਲ ਕੇ, ਹਾਂ ਨਿਕਲਿਆ ਬਾਹਰ ਆਪਾਂ ਟਨਲ 'ਚ। ਇਹ ਜਿੱਦਾਂ ਪਹਾੜ ਕੱਟੇ ਹੋਏ ਨੇ ਇਹਨਾਂ ਨੇ, ਪਹਾੜ ਕੱਟ ਕੇ ਨਾ ਫਿਰ ਬਣਾਇਆ ਹੋਇਆ ਸਾਰਾ ਸਿਸਟਮ। ਆਹ ਤੁਸੀਂ ਅੱਗੇ ਵਿਊ ਦੇਖ ਸਕਦੇ ਹੋ, ਕਿੰਨਾ ਸੋਹਣਾ ਵਿਊ ਆ ਉਹਦੇ। ਮੀਂਹ ਪਈ ਜਾਂਦਾ, ਤੁਸੀਂ ਐਂ ਮੰਨ ਕੇ ਚੱਲੋ ਜੀ, ਜਦੋਂ ਰਾਤ ਸੌਣ ਲੱਗੇ ਸੀਗੇ ਉਦੋਂ ਤੋਂ ਮੀਂਹ ਸ਼ੁਰੂ ਹੋ ਰਿਹਾ। ਵੀ ਦੇਖ ਲਓ ਅਸੀਂ 1000 ਕਿਲੋਮੀਟਰ ਵਾਂਗੂ ਸਫ਼ਰ ਤੈਅ ਕਰਤਾ, ਹੁਣ ਹਲੇ ਮੀਂਹ ਰੁਕਿਆ ਨਹੀਂ ਹੈਗਾ, ਸਾਨੂੰ ਮੀਂਹ ਉਹ ਮੀਂਹ ਮਿਲ ਰਿਹਾ ਰਸਤੇ ਦੇ ਵਿੱਚ ਸਾਰੇ। ਹਾਂ ਕੋਈ ਲਵੇ ਮੰਨ ਦਾ ਨਹਿਰ ਜਾਂਦੀ ਜਾਂ ਦਰਿਆ ਹੋਣਾ, ਕੋਈ ਸਮੁੰਦਰ 'ਚ ਨਾ ਮਿਲਦਾ ਹੋਵੇ ਜਾ ਕੇ। ਵਿਊਜ਼ ਬਹੁਤ ਸੋਹਣੇ ਆਉਂਦੇ ਆ ਟ੍ਰੇਨ ਦੇ ਵਿੱਚ, ਯਾਨੀ ਕਿ ਜੇ ਆਪਾਂ ਪਲੇਨ 'ਚ ਜਾਈਏ ਤਾਂ ਆਹ ਵਿਊ ਨਹੀਂ ਦੇਖਣ ਨੂੰ ਮਿਲਦੇ ਹੈਗੇ, ਵਿਊ ਬਹੁਤ ਸੋਹਣੇ ਆ, ਬਹੁਤ ਜ਼ਿਆਦਾ ਮਨ ਨੂੰ ਥੋੜ੍ਹਾ ਸਕੂਨ ਆਉਂਦਾ ਦੇਖ ਕੇ। ਦੋਸਤੋ ਇੱਧਰ ਇਹਨਾਂ ਦੀ ਖੇਤੀ ਕੀਤੀ ਆ, ਦੇਖੋ ਜਿਵੇਂ ਛੋਟੇ ਛੋਟੇ ਜਿਹੇ ਕਿਆਰੇ ਨੇ, ਇਹ ਮੀਂਹ ਦੇ ਆਸ ਰਿਹਾ, ਜਿਵੇਂ ਮੀਂਹ ਪੈ ਗਿਆ ਤਾਂ ਹੋ ਜਾਊਗੀ, ਨਹੀਂ ਨਾ ਅਸੀਂ। ਇਹ ਆਪਾਂ ਵਡੋਦਰਾ ਜੰਕਸ਼ਨ 'ਤੇ ਖੜੇ ਹਾਂ ਜੀ, ਇਹ ਗੁਜਰਾਤ ਦਾ ਵਡੋਦਰਾ ਰੇਲਵੇ ਸਟੇਸ਼ਨ ਆ, ਕਾਫੀ ਵੱਡਾ ਰੇਲਵੇ ਸਟੇਸ਼ਨ ਹੈ, ਵਧੀਆ ਬਣਿਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ। ਅੱਗੇ ਆ ਗਏ ਜੀ ਆਪਾਂ, ਮੈਨੂੰ ਵੀ ਗੋਆ ਦੇ ਬਾਰਡਰ ਦੇ ਆ, ਮਹਾਰਾਸ਼ਟਰ ਯਾਨੀ ਮੱਧ ਪ੍ਰਦੇਸ਼ 'ਚ ਆਪਾਂ, ਇਹ ਤੁਸੀਂ ਦੇਖ ਰਹੇ ਹੋਵੋਗੇ। ਆ ਜਿਵੇਂ ਖਜੂਰਾਂ ਦੇ ਦਰਖਤ ਵੱਧ ਨੇ ਇੱਥੇ, ਖਜੂਰਾਂ ਬਹੁਤ ਨੇ, ਬਹੁਤ ਲੱਗੀਆਂ ਹੋਈਆਂ ਨੇ, ਕੋਕੋਨਟ ਖਜੂਰਾਂ ਜੀ ਆਪਣੇ ਸੀਗੇ, ਬਹੁਤ ਸੋਹਣਾ ਏਰੀਆ ਜੀ। ਬਾਰਿਸ਼ ਹੋ ਰਹੀ ਆ ਲਗਾਤਾਰ ਇੱਧਰ, ਬਾਰਿਸ਼ ਤੁਹਾਨੂੰ ਦੱਸਿਆ ਵੀ ਰਾਤ 'ਤੇ ਹੋ ਰਹੀ ਆ, ਵੀ ਗੁਜਰਾਤ ਕ੍ਰੋਸ ਕੀਤਾ, ਮਹਾਰਾਸ਼ਟਰ ਕ੍ਰੋਸ ਕੀਤਾ ਆਪਾਂ ਨੇ, ਲਗਾਤਾਰ ਬਾਰਿਸ਼ ਹੋ ਰਹੀ ਆ ਰਾਤੀ। ਹਾਂਜੀ ਦੋਸਤੋ, ਕਿਆ ਵਜੇ ਮੈਂ ਅਕਸਰ ਟੀ ਵੀ ਦੇ ਵਿੱਚ ਦੇਖਦੇ ਹੁੰਦੇ ਸੀ ਜਾਂ ਵੀਡੀਓਜ਼ ਦੇ ਵਿੱਚ, ਕੋਈ ਟਰੱਕ ਜਾਂਦੇ ਆ ਟ੍ਰੇਨ ਦੇ ਉੱਪਰ ਲੋਡ ਹੋ ਕੇ, ਆਹ ਜਾ ਰਿਹਾ ਟਰੱਕ ਦੇਖੋ, ਉਹ ਲੋਡ ਕਰ ਰਹੇ ਹੈ।
ਬਈ ਆ ਜਿਹੜਾ ਆਪਣਾ ਇੱਧਰ ਇਹ ਢੋਲਕੀ ਵਜਾਉਂਦਾ ਸੀਗਾ ਇਹ ਆਪਦੀ ਭਾਸ਼ਾ ਦੇ ਵਿੱਚ ਗਾਣੇ ਗਾ ਰਹੇ ਸੀਗੇ ਬਹੁਤ ਸੋਹਣੇ ਸੋਹਣੇ ਖੈਰ ਵਧੀਆ ਜੀ ਲਵਾਇਆ ਇਹਨਾਂ ਨੇ ਉਹ ਇੱਕ ਭੈਣ ਆ ਆਪਣੀ ਉਹ ਭੈਣ ਨੇ ਵਧੀਆ ਗਾਣਾ ਗਾਇਆ ਵਧੀਆ ਜੀ ਲਵਾਇਆ ਇਹਨਾਂ ਨੇ ਆਪਣਾ ਉਰੇ ਪੰਜ ਦਸ ਮਿੰਟ ਬਹੁਤ ਸੋਹਣੀ ਆਵਾਜ਼ ਸੀ ਉਹਨਾਂ ਦੀ ਬਾਕੀ ਮਿਲਦੇ ਹਾਂ ਚਲੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕੁਛ ਹੋਰ ਕਿਉਂਕਿ ਇਹ ਸਾਥੀ ਮਿਲਦੇ ਰਹਿੰਦੇ ਨੇ ਸਫ਼ਰ ਦੇ ਵਿੱਚ ਬਹੁਤ ਇਹ ਬਾਈ ਉਹਨੇ ਮਿਲੇ ਸੀਗੇ ਆਪਾਂ ਨੂੰ ਕੇਰਲਾ ਦੇ ਨੇ ਵੀਰ ਇਹ ਅਤੇ ਬਹੁਤ ਵਧੀਆ ਲੱਗਾ ਇਹਨਾਂ ਨੂੰ ਮਿਲ ਕੇ ਘੈਂਟ ਬੰਦੇ ਨੇ ਪੂਰੇ ਬਾਕੀ ਇਹਨਾਂ ਨੂੰ ਜਦ ਨੂੰ ਹਿੰਦੀ ਨਹੀਂ ਸਮਝ ਆਉਂਦੀ ਨਾ ਪੰਜਾਬੀ ਆਉਂਦੀ ਇੰਗਲਿਸ਼ 'ਚ ਗੱਲ ਕਰਦੇ ਸੀ ਆਪਾਂ ਥੋੜ੍ਹੀ ਬਹੁਤ ਇਹਨਾਂ ਨੂੰ ਸਪੈਸ਼ਲ ਬੋਲਿਆ ਕਿ ਤੁਸੀਂ ਜੋ ਵੀ ਬਲੌਗਸ ਬਣਾਓਗੇ ਹੁਣ ਨਾ ਹਿੰਦੀ 'ਚ ਬਣਾਇਓ ਤਾਂ ਕਿ ਸਮਝ ਪਾਈਏ ਉਹ ਗੱਲ ਵੀ ਦਿੱਕਤ ਆਉਂਦੀ ਜਿਹੜੇ ਹੁਣ ਪੰਜਾਬੀ 'ਚ ਬਣਾਈ ਜਾਂਦੇ ਹਾਂ ਆਪਾਂ ਅਤੇ ਬਾਕੀ ਵੀਰ ਉਹਨਾਂ ਨੂੰ ਵੀ ਕਰਾਂਗੇ ਅਪਡੇਟ ਇਹਨਾਂ ਦਾ ਨੰਬਰ ਲੈ ਲਿਆ ਕੰਟੈਕਟ ਟੱਚ 'ਚ ਰਹਾਂਗੇ ਇਹਨਾਂ ਦਾ ਵੀ ਜਾ ਕੇ ਆਵਾਂਗੇ ਜ਼ਰੂਰ ਬਾਕੀ ਮਿਲਦੇ ਹਾਂ ਜੀ ਅੱਗੇ ਹੁਣ ਹਾਂਜੀ ਦੋਸਤੋ ਹੁਣ ਆਪਾਂ ਪਹੁੰਚ ਗਏ ਮਟਗਾਓਂ ਜੀ ਗੋਆ 'ਚ ਜਿਹੜਾ ਮੇਨ ਰੇਲਵੇ ਸਟੇਸ਼ਨ ਸੀ ਆਪਣਾ ਆਹ ਆਪਣੀ ਟ੍ਰੇਨ ਸੀਗੀ ਜੀ ਜੋ ਆਪਾਂ ਉਤਰੇ ਹਾਂ ਸੋ ਹੋਪ ਆ ਵਲੌਗ ਤੁਸੀਂ ਇੰਜੋਏ ਕਰੋਗੇ ਅਤੇ ਮਿਲਦੇ ਹਾਂ ਜਲਦੀ ਕਿਸੇ ਨਵੇਂ ਵਲੌਗ ਦੇ ਨਾਲ ਤੁਹਾਨੂੰ ਜਿੰਨੀਆਂ ਬੀਚਿਸ ਨੇ ਸਾਰੇ ਜਾਂ ਕਸੀਨੋ ਵਗੈਰਾ ਸਾਰੇ ਤੁਹਾਨੂੰ ਵਲੌਗ ਦੇ ਵਿੱਚ ਦਿਖਾਊਂਗਾ ਮੈਂ ਅਤੇ ਇਹ ਆਪਣੇ ਵਲੌਗ ਨੂੰ ਵੱਧ ਤੋਂ ਵੱਧ ਤੁਸੀਂ ਲਾਈਕ ਸ਼ੇਅਰ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਲੱਗਿਆ ਜਿਹੜਾ ਬੈੱਲ ਆਈਕਨ ਆ ਇਹਨੂੰ ਪ੍ਰੈੱਸ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਸਤਿ ਸ਼੍ਰੀ ਅਕਾਲ ਜੀ